ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ ਜਨਾਬ? ਤੁਸੀਂ ਦੇਖ ਰਹੇ ਹੋ ਪਾਕ ਪਤਨ ਐਨੀਮਲਸ ਟੀਵੀ, ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਰਿਆਜ਼। ਮਾਸ਼ਾਅੱਲਾ ਜਨਾਬ, ਜਿਵੇਂ ਕਿ ਦੋਸਤਾਂ ਨੂੰ ਪਤਾ ਜਨਾਬ, ਤੁਹਾਡੇ ਵਾਸਤੇ ਰੋਜ਼ ਨਵੀਂ ਵੀਡੀਓ ਹੁੰਦੀ। ਸਭ ਤੋਂ ਪਹਿਲਾਂ ਗੁਜ਼ਾਰਿਸ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਹੀ ਲੱਗਿਓ ਘੰਟੀ ਦਾ ਬਟਨ ਨੂੰ ਦਬਾਉਣਾ, ਤਾਂ ਕਿ ਸਾਡੀ ਹਰ ਆਉਣ ਵਾਲੀ ਵੀਡੀਓ ਸਾਡੇ ਵੀਰਾਂ ਤੱਕ ਪਹੁੰਚੇ। ਵੀਰ ਵੇਖਦੇ ਰਹਿਣ। ਅੱਜ ਵੀਰਾਂ ਵਾਸਤੇ ਜਨਾਬ ਚਾਰ ਪਿਓਰ ਨੀਲੀ ਦੇ ਬ੍ਰਾਂਡ ਔਰ ਫੁੱਲ ਵੱਡੀਆਂ ਮੱਝਾਂ ਲੈ ਕੇ ਆਏ ਹਾਂ, ਜਿਹਨੂੰ ਇਨਸ਼ਾਅੱਲਾ ਤੁਸੀਂ ਖੁਦ ਕਹੋਗੇ ਵਾਕਿਆ ਮਾਸ਼ਾਅੱਲਾ ਮੱਝਾਂ ਹਨ। ਚਾਰ ਮੱਝਾਂ ਜਨਾਬ ਔਰ ਦੋ ਗਾਵਾਂ, ਚਾਰ ਮੱਝਾਂ ਦੀ ਵੀਡੀਓ ਹੈਗੀ ਹੈ। ਮੇਰੇ ਦੋਸਤਾਂ ਨੂੰ ਗੁਜ਼ਾਰਿਸ਼ ਹੈ, ਰਿਕੁਐਸਟ ਹੈ ਬਾਰ ਬਾਰ ਵੀ ਸਾਡੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਨਾ ਹੈ, ਕਿਉਂਕਿ ਤੁਹਾਡੀ ਖਾਤਰ ਬਣਾਇਆ ਹੈ ਔਰ ਅਲਹਮਦੁਲਿਲਾ ਆਪਣਾ ਹੀ ਮਾਲ ਹੈ, ਆਪਣਾ ਹੀ ਚੈਨਲ ਹੈ। 29 ਤਰੀਕ ਹੈ ਜਨਾਬ ਅੱਜ, ਔਰ ਗ੍ਰਾਮਾਂ ਵਾਸਤੇ ਐਸੇ ਤੋਹਫੇ ਲੈ ਕੇ ਆਏ ਹਾਂ ਜਨਾਬ, ਤੁਸੀਂ ਖੁਦ ਕਹੋਗੇ ਮਾਸ਼ਾਅੱਲਾ ਬ੍ਰਾਂਡ ਹੈ। ਸਭ ਤੋਂ ਪਹਿਲਾਂ ਜਨਾਬ ਲੋਕੇਸ਼ਨ ਅੱਡਾ ਬੁੰਗਾ ਯਾਦ, ਤਹਿਸੀਲੋ ਜ਼ਿਲ੍ਹਾ ਪਾਕ ਪਤਨ ਸ਼ਰੀਫ, ਰਾਬਤਾ ਨੰਬਰ 0306-00-42-917। ਇਸ ਭਾਈ ਸ਼ਬਾਜ਼ ਦਾ ਨੰਬਰ ਹੈ, ਜਿਹੜੇ ਵੀਰ ਨੂੰ ਜਾਨਵਰ ਪਸੰਦ ਆਵੇ ਭਾਈ ਸਵਾਲ ਨਾਲ ਗੱਲ ਕਰੇ। ਪਹਿਲੇ ਨੰਬਰ ਤੇ ਮੱਝ ਵਿਖਾ ਦੇਣੀ ਜਨਾਬ, ਮੇਰੇ ਵੀਰਾਂ ਨੇ ਜਿਹੜਾ ਸ਼ਿਕਾਰੀ ਹੈ ਜਨਾਬ ਉਹ ਵੇਖ ਲਵੇਗਾ ਕਿ ਬ੍ਰਾਂਡ ਹੈ। ਮਾਸ਼ਾਅੱਲਾ ਜਨਾਬ, ਸ਼ਾਹਜ਼ੋਰ ਡਾਲੇ ਵਿੱਚ ਅੱਲਾ ਦੇ ਫਜ਼ਲ ਨਾਲ ਇੱਕ ਹੀ ਪੂਰੀ ਆਏਗੀ। ਜਿਹੜੇ ਭਰਾ ਨੂੰ ਚੰਗੀ ਲੱਗੇ ਸ਼ਾਹਜ਼ੋਰ, ਇਹਦੀ ਇਕੱਲੀ ਵਾਸਤੇ ਇਕੱਲੇ ਚੈੱਕ ਕਰ ਲਓ ਜਨਾਬ। ਨਿੱਕੀ ਨਿੱਕੀ ਸਿੰਘੀ ਦੋ ਬੇੜਿਆਂ ਜਿਹੜੀ ਮਾਸ਼ਾਅੱਲਾ ਮੱਝ ਹੈਗੀ, ਔਰ ਤੀਸਰਾ ਵਾਰਾ ਸੁਣਨ ਵਾਸਤੇ ਤਿਆਰ ਹੈ ਜਨਾਬ। ਦਿਨ ਕਿੰਨੇ ਕਰਦੇ ਭਾਈ ਸਵਾਦ ਕੋਲ ਪੁੱਛਾਂਗੇ, ਵੰਡਾ ਸਾਰੀਆਂ ਚੈੱਕ ਕਰਾ ਲੈਣੇ ਮੇਰਾ ਭਾਈ। ਆਹ ਵੀ ਮਾਰ ਸਾਹਿਬ, ਇਹਨੂੰ ਖੋਲੋ ਜੀ ਸਵਾਦ ਭਾਈ। ਆਹ ਦੋ ਦਿਨਾਂ ਦੀ ਤੁਹਾਡੀ ਵੀਡੀਓ ਨਹੀਂ ਲੱਗ ਰਹੀ, ਤੇ ਭਰਾਵਾਂ ਨੂੰ ਜਿਹੜਾ ਹੈ ਨਾ ਥੋੜਾ ਜਿਹਾ ਦੱਸ ਦਿਓ ਵੀ ਮਾਲ ਇੱਕ ਇੱਕ ਇਕੱਠੀ ਕਰਨੀ ਹੁੰਦੀ ਹੈ। ਮੇਰੇ ਭਰਾਵਾਂ ਨੂੰ ਸਵਾ ਸ਼ਾਟ ਹੈ, ਸਲਾਮ ਹੈ ਜੀ। ਜਿਹੜੇ ਮੇਰੇ ਭਾਈ ਬਾਹਰ ਬੈਠੇ ਨੇ, ਜਿਹੜੇ ਪਾਕਿਸਤਾਨ ਵਿੱਚ ਜਿਹੜੇ ਸਾਡੇ ਨਾਲ ਪਿਆਰ ਮੁਹੱਬਤ ਕਰਦੇ ਨੇ, ਖਸੂਸੀ ਤੌਰ ਜੇਲਮ ਗੁਜਰਾਤ, ਠੀਕ ਹੈ, ਮੰਡੀ ਬਾਉਦੀਨ, ਠੀਕ ਹੈ, ਇਹ ਜਿਹੜੇ ਲੋਕ ਹਨ ਲਾਹੌਰ ਹੋ ਗਈ ਆ, ਫੈਸਲਾਬਾਦ, ਇਹ ਮੇਰੇ ਭਰਾ ਸਾਰੇ, ਮੇਰਾ ਮਾਲ ਹੀ ਇਸ ਸਾਈਡ ਤੇ ਜਾਂਦਾ। ਹਾਂਜੀ, ਅੱਜ ਆਪਦੇ ਭਰਾਵਾਂ ਵਾਸਤੇ ਲੇਟ ਕਰ ਲਵੀ ਦੀ ਇਹ ਮਾਲ ਚੰਗਾ ਲਿਆਉਣਾ, ਠੀਕ ਹੈ। ਇਹੋ ਜਿਹੀਆਂ ਮੱਝਾਂ ਨਾ ਕਿਸੇ ਲਾਈਆਂ ਹੋਣਗੀਆਂ ਤੇ ਨਾ ਇਨਸ਼ਾਅੱਲਾ ਲਾਣੀਆਂ, ਗੱਲਾਂ ਨਹੀਂ, ਇਹ ਚੈਲੰਜ ਹੈ ਮੇਰਾ, ਨਾ ਕਿਸੇ ਲਾਣੀਆਂ ਤੇ ਨਾ ਕਿਸੇ ਲਾਈਆਂ ਹੋਣਗੀਆਂ। ਸਵਾਦ ਭਾਈ, ਪਹਿਲੇ ਨੰਬਰ ਤੇ ਫਿਰ ਇਹਨੂੰ ਤੋੜੋ, ਪਹਿਲੇ ਨੰਬਰ ਤੇ ਪਹਿਲੇ ਮੇਰੇ ਵੀਰਾਂ ਨੇ ਸਲੀ ਕਰ ਲੈਣੀ ਜਨਾਬ, ਖੋਲਦੇ ਵਿਖਾਵਾਂਗੇ। ਐਡੀ ਵੱਡੀ ਮੱਝ ਜਨਾਬ ਸ਼ਾਹਜ਼ੋਰ ਡਾਲੇ ਵਿੱਚ ਅੱਲਾ ਦੇ ਫਜ਼ਲ ਨਾਲ ਕੱਲੀ ਪੂਰੀ ਆਵਣ ਵਾਲੀ ਮੱਝ, ਵੱਡੀਆਂ ਨਹੀਂ ਦੇਖਣੀਆਂ, ਮੱਝ ਆ ਵਾਲੀ ਨਾ ਹੋਵੇ ਤਾਂ ਆਪਾਂ ਇੱਕ ਸੋ ਆ ਚੈੱਕ ਕਰਨਾ ਜਨਾਬ ਹਾਈਟ ਵੇਲ। ਮਾਸ਼ਾਅੱਲਾ ਜਨਾਬ, ਐ ਚੈੱਕ ਕਰਾ ਖ ਬਲਾ ਇਹਨੂੰ, ਮੈਂ ਆ ਦੇ ਛੱਡ ਦਿਓ ਜੀ ਸਵਾਲ ਭਾਈ। ਅੱਗੂ ਓਏ, ਖਾਸ ਨੀਲੀ ਐਡੀ ਲੰਮੀ ਮੱਝ ਨਹੀਂ ਜੰਮਣੀ, ਤੇ ਨਿੱਕੀ ਨਿੱਕੀ ਸਿੰਘੀ ਸਫੈਦ ਚਿੱਟੀ ਅੱਖ, ਕੋੜੀ ਦੁੰਨੀ ਨੂੰ ਮੈਂ ਸਾਫ, ਬਰੀਕ ਪੂਛ, ਵੱਖੀ ਛੋਟੀ, ਤੇ ਐਡਾ ਵੱਡਾ ਕੱਦ ਰਿਆਜ਼, ਹੋਰ ਵੀ ਲਾ ਲਵੇ, ਇੱਕ ਮਹੀਨੇ ਦਾ ਟਾਈਮ ਹੈ, ਮੇਰੀਆਂ ਮੱਝਾਂ ਦੇ ਜੋੜ ਦੀਆਂ ਮੱਝਾਂ ਕੋਈ ਕੱਢ ਦੇਵੇ, ਭਰਾ ਮੇਰੇ ਸਾਰੇ ਸੋਹਣਾ ਕੰਮ ਕਰਦੇ ਪਏ, ਤੇ ਪੰਜੀ ਸ਼ੇਰੀ ਇਹਨੂੰ ਪਿੱਛੇ ਮੋੜਿਓ ਜੀ, ਪਿੱਛੇ ਮੋੜੋ ਜੀ, ਤੋੜ ਕੇ। ਸ਼ਬਾਸ਼ ਭਾਈ, ਜਾਨਵਰ ਜ਼ਿਆਦਾ ਤੇ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ ਭਾਈ, ਰਾਵੇ ਇਹ ਵੀਡੀਓ ਹੈ ਲੰਮੀ ਕਰਾ, ਇਹ ਵੇਖੋ ਜਨਾਬ, ਵੇਨਾ ਨਜ਼ਰ ਆ ਰਹੀਆਂ ਸਾਰੇ ਜਿਸਮ ਤੇ, ਮਾਸ਼ਾਅੱਲਾ ਮੱਝ ਨੂੰ ਵੇਨਾ ਹਨ, ਔਰ ਪਿਓਰ ਨੀਲੀ ਦੀ। ਇਹ ਜਨਾਬ ਤਸਲੀਆਂ ਕਰ ਲਏ ਮੇਰੇ ਵੀਰਾਂ ਨੇ, ਟੋਟਲ ਬਾਡੀ ਜਨਾਬ ਤੁਰਨ ਦਿਓ ਮੱਝ ਨੂੰ ਜੀ, ਚੈੱਕ ਕਰਾ। ਮਾਸ਼ਾਅੱਲਾ ਜਨਾਬ, ਇਹਨੂੰ ਮੱਝਾਂ ਕਹਿੰਦੇ ਨੇ, ਟੋਟਲ ਬਾਡੀ ਚੈੱਕ ਕਰਾ, ਬੰਦੇ ਨੂੰ ਪਤਾ ਲੱਗੇ ਵੀ ਮੱਝਾਂ ਨੇ, ਇਨਸ਼ਾਅੱਲਾ ਮੱਝ ਕੰਨ ਤੋਂ ਨਾ ਲੱਗ ਜਾਵੇ ਤੇ ਇੱਕ ਸੌ ਨਹੀਂ ਲੈਣਾ ਤੇ ਭਰਾਵਾਂ ਕੋਲ, ਚੈੱਕ ਕਰ ਲਓ, ਕੋਈ 12 ਲੱਖ ਨਹੀਂ ਤੇ ਕੋਈ 13 ਲੱਖ ਨਹੀਂ, ਮੱਝਾਂ ਰੇਟ ਵੀ ਜ਼ਿਆਦਾ ਹੋਣਗੇ। ਇਹ ਜਨਾਬ ਸਿੰਘੀ, ਐਡੀ ਵੱਡੀ ਮੱਝ ਹੋ ਤੇ ਸਿੰਘੀ ਚੈੱਕ ਕਰਨੀ, ਕਿਵੇਂ ਭੀੜ ਕੇ ਮਾਸ਼ਾਅੱਲਾ ਰੱਖੀ ਹੋਈ, ਨਿੱਕੀ ਨਿੱਕੀ ਸਿੰਘੀ ਮੱਝ ਦੀ ਟੋਰ ਜਿਹੜੀ ਹੈ ਨਾ ਉਹ ਲਾਜ਼ਮੀ ਹੈ, ਚੈੱਕ ਕਰਾ, ਪਰਾਂ ਲੈ ਚੱਲੋ ਜੀ। ਲਓ ਜਨਾਬ,
ਪਹਿਲੇ ਨੰਬਰ ਤੇ ਮੱਝ ਆ ਗਈ, ਪਹਿਲੇ ਨੰਬਰ ਵਾਲੀ ਦਿਨ ਕੱਢਦੇ ਜਨਾਬ ਵਾਲੀ ਬੰਨੋ ਜੀ ਭਾਈ ਜੀ ਭਾਈ ਰਿਆਜ਼ ਦਾ ਰੇਟ ਵੀ ਆਪੋ ਕਰਦਾ ਨਾਲ ਦੇ ਨਾਲ ਬਰੀਕ ਮੱਝ ਬਰੀਕ ਮੱਝ ਖੂਨ ਨਾਲ ਵੀ ਪਲੀ ਹੋਈ ਤੇ ਮੱਝ ਵੀ ਨਸਲੀ ਬਰੀਕ ਡਿਮਾਂਡ ਕਰੋ ਜੀ ਇਹਦੀ ਮੁੱਲ ਮੈਂ ਦਾ 6.5 ਲੱਖ ਰੁਪਈਆ 6.5 ਲੱਖ ਮੇਰੀ ਮੈਂ ਸੂਤ ਹੈ 24-25 ਸੇ ਦੋ ਦੇਵੇ ਤਾਂ ਮੱਝ ਉਹਨਾਂ ਦੀ ਨਹੀਂ ਤਾਂ ਮੱਝ ਮੇਰੀ ਲਓ ਜੀ 6.5 ਲੱਖ ਰੁਪਇਆ ਮੱਝ ਦੀ ਡਿਮਾਂਡ ਹੈ ਜਨਾਬ ਇਨਸ਼ਾਅੱਲਾ ਪਿਆਰ ਮੁਹੱਬਤ ਵੀ ਮਾੜੀ ਮੋਟੀ ਜ਼ਰੂਰ ਹੋਵੇਗੀ ਵੀਰਾਂ ਨੇ ਮੱਝ ਤਸੱਲੀ ਨਾਲ ਵੇਖ ਲੈਣੀ ਬਾਰ ਬਾਰ ਇਸ ਮੱਝ ਨੂੰ ਵੀਰਾਂ ਨੇ ਤਸੱਲੀ ਕਰਨੀ ਹੈ ਤਸੱਲੀ ਮੱਝ ਨੂੰ ਵਾਲੀ ਸੂਨ ਦਾ ਪਤਾ ਤੱਕ ਲਓ ਜੀ ਅੱਗੇ ਆ ਹੀਰਾ ਆ ਗਿਆ ਜੈਨ ਮੈਂ ਨੀਲੀ ਦਾ ਮੱਝ ਨੰਬਰ 2 ਖੋਲ ਬਈ ਖੋਲ ਮੈਂ ਖੋਲੋ ਜੀ ਮੱਝ ਨੰਬਰ 2 ਬੜੇ ਵੱਡਾ ਕੱਦ ਹੈ ਸਾਰੀਆਂ ਮੱਝਾਂ ਦੇ ਬਿਲਕੁਲ ਬਰਾਬਰ ਕੱਦ ਹੈ ਨਿੱਕੀ ਨਿੱਕੀ ਕਤਰੀ ਸਿਰ ਫੁੱਲ ਰਿਆਲ ਕਾਲੀ ਠੀਕ ਹੈ ਸਿਰਫ ਦੁੰਬ ਹੈ ਸਫੈਦ ਹੈ ਬਸ ਬਾਹਰ ਲੈ ਚਾਹੀਂ ਟੋਰੋ ਜੀ ਟੋਰੋ ਇਹ ਕੱਚੀ ਮੱਝ ਵੀ 10-15 ਤੇ ਲੈਂਦੀ 10-15 ਤੇ ਲੈਂਦੀ ਮੀਆਂ ਇਸ ਲਈ ਚੰਗੀਆਂ ਮੱਝਾਂ ਲੱਭਣ ਤੇ ਮੈਨੂੰ 10 ਮਹੀਨਾ ਵੀ ਲੈਂਦੀਆਂ ਨਾ ਆਪਾਂ ਲਿਆਵਾਂਗੇ ਇਹ ਚੈੱਕ ਕਰਨੀ ਜਨਾਬ ਮਾਸ਼ਾਅੱਲਾ ਟੋਰਾਂ ਚੈੱਕ ਕਰੋ ਜੋਟੀ ਦੀਆਂ ਮੈਂ ਤੇ ਪੈਰ ਚੈੱਕ ਕਰਾ ਘੋੜ ਸੁੰਬੇ ਤੇ ਬਰਾਬਰ ਨਾ ਹੋਵੇ ਤੇ ਗੱਲ ਕਰੀ ਚੈੱਕ ਕਰਾ ਦੇ ਸਵਾਦ ਭਾਈ ਇਹ ਜਿਤਨਾ ਕਿੰਨਵਾਂ ਵਾਰ ਸੌਂਦੀ ਇਹ ਦੂਜੇ ਨੇ ਜੋਟੀ ਖਾਸ ਦਰਿਆ ਦੀ ਇਹ ਚੈੱਕ ਕਰੋ ਮਾਸ਼ਾਅੱਲਾ ਮਾਸ਼ਾਅੱਲਾ ਪਿੱਛੇ ਮੋੜ ਭਾਈ ਜਾਂ ਰਾਜੀ ਹੈ ਸਵਾਦ ਭਾਈ ਤੇਰੇ ਤੇ ਵਾਕਿਆ ਅੱਜ ਰਿਕਾਰਡ ਹੋ ਜਾਵੇਗਾ ਰਿਕਾਰਡ ਕਾਇਮ ਹੋਵੇਗਾ ਇਨਸ਼ਾਅੱਲਾ ਅੱਲਾ ਦੇ ਲੇਟ ਕੀਤੀ ਜੇ ਪਰ ਮਜ਼ਾ ਆ ਗਿਆ ਲਓ ਜਨਾਬ ਜਿਹੜੀ ਮੈਂ ਤਾਂ ਕਦੇ ਛੋਟਾ ਹੋਵੇ ਇੱਥੇ ਆ ਤੇ ਭਰਾਵਾਂ ਡਬਲ ਪੈਸੇ ਦੇਵਾਂਗਾ ਵਾਪਸ ਮਾਸ਼ਾਅੱਲਾ ਜਨਾਬ ਇਹਦੇ ਨਹੀਂ ਇਹਦੇ ਦਰਿਆਵਾਂ ਦੀ ਸਜ਼ਾ ਦੀਆਂ ਇਨਸ਼ਾਅੱਲਾ ਅੱਲਾ ਹੁਕਮ ਨਾਲ ਸਿੰਗਲ ਅੱਡੀ ਅੱਜ ਨਿੱਕੀ ਨਿੱਕੀ ਸਿੰਘੀ ਜਨਾਬ ਬਿਲਕੁਲ ਭਾਈ ਰਿਆਜ਼ ਹਾਲ ਹਾਲ ਨਾ ਪਾਵਨ ਗੱਲਾਂ ਨਹੀਂ ਹੁੰਦੀਆਂ ਚੀਜ਼ ਲਿਆ ਤੇ ਤਾਰੀਫ ਕਰੋ ਹੱਕ ਬੰਦਾ ਬਿਲਕੁਲ ਜੀ ਚੈੱਕ ਕਰਾ ਦੇ ਲਓ ਜੀ ਚੰਗੀ ਚੀਜ਼ ਦੀ ਤਾਰੀਫ ਮੀ ਹਰ ਬੰਦਾ ਕਰਦਾ ਆਪਣੇ ਵੀਰ ਚੈੱਕ ਕਰਾ ਇਹਨੂੰ ਆਂਦੇ ਨੇ ਭੀੜੇ ਸਿੰਘ ਮਾਸ਼ਾਅੱਲਾ ਜੀ ਕਿੰਗਰੀ ਵਾਲਾ ਸਿੰਘ ਮਾਸ਼ਾਅੱਲਾ ਲਓ ਜੀ ਜਾਣਦੇ ਹੋ ਬੜੀ ਲੰਮੀ ਗਰਦਨ ਬੜੀ ਬਰੀਕ ਆਰਾ ਨੇ ਮੱਝਾਂ ਨੇ ਢਕੋਸਲੇ ਮੱਝਾਂ ਨਹੀਂ ਹੈ ਮਾਸ਼ਾਅੱਲਾ ਜਨਾਬ ਚਲੋ ਜੀ ਅੱਗੇ ਲੈ ਜਾ ਤੀਸਰੇ ਨੰਬਰ ਤੇ ਆਓ ਜਿਹੜੇ ਸਾਡੇ ਸ਼ਿਕਾਰੀ ਵੀਰ ਹੈ ਜਨਾਬ ਅੱਜ ਵੇਖ ਲੈਣਗੇ ਮੱਝ ਤੇ ਲੈਂਦੀ ਹੈ 10 ਤੋਂ 15 ਦਿਨ ਸ਼ਬਾਸ਼ ਭਾਈ ਨੂੰ ਦੇਖੋ ਬਰੀਕ ਮੱਝਾਂ ਸ਼ਬਾਸ਼ ਭਾਈ ਦਾ ਅੱਜ ਮਾਸ਼ਾਅੱਲਾ ਦਾ ਕਮੈਂਟ ਬਣਦਾ ਹੈ ਇਹ ਵੇਖੋ ਮਾਸ਼ਾਅੱਲਾ ਦਾ ਕਮੈਂਟ ਲਾਜ਼ਮੀ ਕਰਨਾ ਤੁਸੀਂ ਲਵੋ ਜਾਂ ਨਾ ਲਵੋ ਸੌਦਾ ਨਸੀਬ ਦਾ ਸ਼ਬਾਸ਼ ਭਾਈ ਇਹ ਤਾਂ 15 ਦੇ 20 ਦਿਨ ਇਹ 15 ਦਿਨ ਮੱਝ ਨੰਬਰ 3 ਤੇ ਆਓ ਜੀ ਇਹਦੀ ਡਿਮਾਂਡ ਕਰੋ ਦੋ ਨੰਬਰ ਦੀ ਡਿਮਾਂਡ ਮੱਝ ਮੇਰੀ ਹੈ 4-5 ਲੱਖ ਰੁਪਏ ਦੀ ਅੱਛਾ ਜੀ ਨਹੀਂ ਉਹ ਗੱਲ ਕਰਨੀ 4.5 ਲੱਖ ਦੀ ਜੋਤੀ 4.5 ਲੱਖ ਰੁਪਏ ਦੀ ਤੇ 20 ਸਿਰ ਨਾ ਦੇਵੇ ਤੇ ਸੋਟੀ ਮਾਰ ਪੂਰਾ ਗੱਲ ਦੇਣੀ ਮਾਸ਼ਾਅੱਲਾ ਜੀ ਅੱਜ ਤੱਕ ਕਮਾਲ ਹੋ ਗਿਆ ਅੱਜ ਰਿਕਾਰਡ ਹੈ ਤੇ ਮੇਰੇ ਗੱਲਾਂ ਰਿਕਾਰਡ ਕੀਤੀ 4.5 ਲੱਖ ਜੋ ਪਿਆਰ ਮੁਹੱਬਤ ਹੋਵੇਗਾ ਮੱਝ ਨੰਬਰ 3 ਤੇ ਆਓ ਜੀ ਲਓ ਜੀ ਤੇ ਨੰਬਰ ਹੀਰਾ ਇੱਧਰ ਵੇਖ ਮੈਂ ਕਿੱਥੋਂ ਮਰਦੀ ਛੱਡ ਤੇ ਕਿੱਥੇ ਲਈਦਾ ਬਰੀਕ ਕਿੰਨੀ ਮਾਸ਼ਾਅੱਲਾ ਤੋਰੋ ਜੀ ਚੈੱਕ ਕਰਾ ਮੱਝ ਨੰਬਰ 3 ਇਹ ਲੈ ਜਾ ਮਾਰ ਇਹ ਲੈ ਜਾ ਸ਼ਬਾਸ਼ ਭਾਈ ਮੱਝ ਨੰਬਰ 3 ਉਹਦੇ ਨਾਲ ਵੀਰਾ ਇਹ ਵੀ 10-15 ਦੇ ਲੈਂਦੇ ਛੱਡ ਦਿਓ ਜੀ ਮਾਰ ਛੱਡ ਦਿਓ ਜੀ ਲਓ ਜਨਾਬ ਇਹ ਦੂਜਾ ਵਾਰਾ ਇੱਥੇ ਮੇਰੇ ਵੀਰਾਂ ਨੇ ਤਸੱਲੀ ਕਰਨੀ ਖਾਸ ਨੀਲੀ ਦੀ ਕੋੜੀ ਦੁੰਨੀ ਤੋਂ ਪਾਕ ਸਿਆਹ ਕਾਲੀ ਮੱਥਾ ਸਫੈਦ ਚੈੱਕ ਕਰਾਓ ਇੱਕੋ ਜਿਹੀ ਮੱਝਾਂ ਮੱਝਾਂ ਐਵੇਂ ਮਾਵਾਂ ਦੀਆਂ ਲੱਗਣਗੀਆਂ ਮਾਸ਼ਾਅੱਲਾ ਇੱਧਰ ਦੇਖੋ ਕਿੱਥੋਂ ਮਰਜ਼ੀ ਮੈਂ ਚਮੜਾ ਭਰ ਲੈ ਉਹ ਤਾਂ ਆਵੇਗਾ ਚੈੱਕ ਕਰ ਲੈ ਇਹਨੂੰ ਬਰੀਕ ਮੱਝਾਂ ਕਹਿੰਦੀ ਰੱਖੂ ਇਹ ਨਹੀਂ ਹੈਗਾ ਮੱਝ ਮੋਟੀ ਹੋਵੇ ਤਾਂ ਮੱਝ ਬਰੀਕ ਨਾ ਹੋਵੇ ਹੋ ਸਕਦਾ ਹੀ ਨਹੀਂ ਉਹ ਮੱਝ ਹੀ ਨਹੀਂ ਮੈਂ ਲੈਣੀ ਮੈਂ ਟੋਰੀ ਨਾ ਜ਼ਰਾ ਲੰਮੀ ਮੇਰੇ ਵੀਰਾਂ ਨੇ ਰੱਸਿਆਂ ਦਾ ਪਤਾ ਹੀ ਨਹੀਂ ਯਾਰ ਇਹਨਾਂ ਨੂੰ ਜਾਣ ਤੇ ਮੈਂ ਤੁਹਾਨੂੰ ਪਿਛਾ ਆ ਜਾ ਮੇਰੇ ਵੀਰਾਂ ਨੇ ਤਸੱਲੀ ਨਾਲ ਮੱਝ ਵੇਖ ਲੈਣੀ ਜੀ ਮੱਝ ਨੰਬਰ 3 ਮੱਝ ਨੰਬਰ 3 ਮੱਝ ਨੰਬਰ 3 ਜਨਾਬ ਲੈ ਆਓ ਜੀ ਵਾਪਸ ਲੈ ਆਓ ਲਿਆਓ ਜੀ ਲਿਬਾਸ ਚੈੱਕ ਕਰਾ ਲਈਏ ਜੀ 10 ਤੋਂ 15 ਦਿਨ ਨਾਲ ਹੀ ਕੱਢਦੀ ਮਾਸ਼ਾਅੱਲਾ ਬੜਾ ਪਿਆਰਾ ਲਿਬਾਸ ਬਣਾ ਦੀ ਮੱਝ ਦਾ ਦੂਜਾ ਤੀਜਾ ਐਸ ਹੁਆ
ਮੈਂ ਤਾਂ ਦੂਜੇ ਸੂਏ ਦਾ ਰਿਕਾਰਡ ਰਹੀ ਹੈ 18 ਤੋਂ 19 ਕਿਲੋ। ਅੱਛਾ ਇਹਦਾ ਤੀਸਰਾ ਸੂਆ ਹੈ ਜੀ? ਹਾਂਜੀ ਤੀਸਰਾ, ਇਹ ਕੱਲ ਪਾਸ ਕਰਤੇ ਲਿਆਂਦੀ, ਮੈਂ ਸਾਫ ਕਰ ਲਈ ਗਰਮੀ ਤਾਂ ਸਾਫ ਕੀਤੀ। ਹਾਂਜੀ ਮੁੱਲ ਇਹਦਾ ਵੀ 4.5 ਲੱਖ ਰੁਪਏ ਰਿਆਜ਼। ਲਓ ਜਨਾਬ, ਕੋਈ 5 ਨਹੀਂ ਤੇ ਕੋਈ ਕੁਛ ਨਹੀਂ, 4.5 ਲੱਖ ਰੁਪਇਆ ਜਨਾਬ ਇਹਦੀ ਸਿੰਗਲ ਹੁੰਦੀ। ਡਾਕਾਂ ਮੈਂ ਦੀਆਂ ਚੰਗੀਆਂ, ਮੈਂ ਦਾ ਤਵਾ ਬੀੜਾ ਹੋਇਆ, ਮੈਂ ਦਾ ਪੁੱਠਾ ਚੰਗਾ ਬਰੀਕ, ਮੈਂ ਇਹ ਦੁੱਧ ਰੱਤ ਪਿੱਤਲ ਮੱਝਾਂ ਦਿੰਦੀਆਂ ਨੇ, ਢਾਂਚੇ ਮੱਝਾਂ ਨਹੀਂ ਦਿੰਦੀਆਂ। ਨੀਲੀ ਦੇ ਬਟਨ ਵੀ ਮੌਜੂਦ ਹੈ ਜੀ, ਇਨਸ਼ਾਅੱਲਾ। ਨੀਲੀ ਤੇ ਕੱਚੀ ਮੈਂ ਪਈ ਹੈ ਯਾਰ, ਵੇਂਦਾ ਨਹੀਂ ਪਈਆਂ। ਇੱਥੇ ਜਾਵੇਗੀ ਲਿਬਾਸ ਚੈੱਕ ਕਰ ਲੈਣਾ। 4.5 ਲੱਖ ਰੁਪਏ 3 ਨੰਬਰ ਮੱਝ ਦੀ ਵੀ ਡਿਮਾਂਡ ਹੈ ਜੀ। ਅੱਗੇ ਆ ਗਈ ਜੀ 4 ਨੰਬਰ ਸ਼ਹਿਜ਼ਾਦੀ, 4 ਨੰਬਰ ਮੱਝ ਦਰਿਆਵਾਂ ਤੇ ਪੁਰਾਣ ਵਾਲੀ ਮੱਝ। ਲਓ ਜੀ ਐਸ ਬਾਸ ਬਾਈ ਸੂਈ ਹੋਈ ਰਿਆਲ ਕਾਲੀ ਕੱਚੀ ਸੂਈ, ਮਗਰ ਮੈਂ ਇਹਦੇ ਕੱਟੀ ਹੀਰੇ ਰੰਗੀ। ਲਿਬਾਸ ਚੈੱਕ ਕਰਾ, ਥੰਡ ਚੈੱਕ ਕਰਾ, ਤਸੱਲੀ ਕਰਾ, ਮੋੜ ਕੇ ਕਾਠਾਂ ਦੇ ਵਿੱਚ ਲਾਇਆ ਹੈ, ਇਨਸ਼ਾਅੱਲਾ ਚੈੱਕ ਕਰਾ ਦੇ। ਅੱਛਾ ਕੱਟੀ ਲਿਆ ਮੈਂ ਜੀ, ਕੱਟੀ ਬਾਹਰ ਲਿਆ ਬੇ, ਕੱਟੀ ਲਿਆ। ਲਓ ਜਨਾਬ ਮੱਝ ਨੰਬਰ 4 ਤਸੱਲੀ ਕਰਾ ਦੇ, ਬਿਲਕੁਲ ਤਾਜ਼ਾ ਸੂਈ ਹੈ ਜਨਾਬ। ਕੱਟੀ ਲਿਆ, ਕੱਟੀ ਸਿਆਹ ਕਾਲੀ ਰਿਆਲ ਮੱਝ, ਮਾਸ਼ਾਅੱਲਾ। ਜਾਂ ਤੇ ਕੱਟੀ ਤੇ ਮੈਂ ਜਾਵਾਂ ਦੇ, ਅਹੀਂ ਲਿਆ ਮੋੜ ਤੇ, ਇਧਰ ਲਿਆ ਕੱਟੀ ਅੱਗੇ। ਲਿਬਾਸ ਚੈੱਕ ਕਰਾ, ਲਿਬਾਸ ਮਾਸ਼ਾਅੱਲਾ 4 ਤੋਂ 5 ਦਿਨਾਂ ਦੀ ਸੂਈ ਹੋਈ, ਮਗਰ ਕੱਟੀ ਉਠਾ ਲਿਆ। ਮੱਝ ਨੰਬਰ 4 ਅੱਡਾ ਬੁੰਗਾ ਯਾਤ, ਤਹਿਸੀਲੋ ਜ਼ਿਲ੍ਹਾ ਪਾਕ ਪਤਨ ਸ਼ਰੀਫ। ਹੀਰੇ ਨੇ ਅੱਜ ਹੀਰੇ ਭਰਾਵਾਂ ਵਾਸਤੇ ਕਾਰਡ ਤੇ ਲੈਂਦੇ ਨੇ ਬਾਈ ਰਿਆਜ਼। ਆ ਚੈੱਕ ਕਰਾ ਮੇਰਾ, ਮਾਸ਼ਾਅੱਲਾ ਵੰਡਾ ਚੈੱਕ ਕਰਾ, ਚੈੱਕ ਕਰਾ, ਕਮਾਲ ਹੈ ਜੀ ਕਮਾਲ। ਸਿੰਗਲ ਅੱਡੀ ਡਾਟਾ ਮੈਂ ਦੇਵੇ ਕਿੱਥੇ ਕਿੱਥੇ ਪਈਆਂ ਨੇ, ਠੀਕ ਹੈ। ਪੁੱਠਾ ਚੰਗਾ ਬਰੀਕ ਪੁਸ਼ਲ, ਕਵਾਂ ਮੈਂ ਤਾਂ ਬੀੜਾ ਹੋਇਆ, ਤੀਰ ਸਿੱਧੀ ਕੰਡ, ਮਗਰੋਂ ਮੈਂ ਉੱਚੀ, ਅੱਗੋਂ ਮੈਂ ਨੀਵੀ, ਖਾਸ ਨੀਲੀ ਦੀ ਪਛਾਣ। ਇਹ ਪੁਸ਼ਲ ਚੈੱਕ ਕਰਾ, ਇੱਧਰ ਚੈੱਕ ਕਰਾ, ਇੱਧਰ ਇਹਦੇ ਮਾਸ਼ਾਅੱਲਾ ਜੀ। ਮੱਝ ਕੋਲ ਹੁਣ ਇਸ ਟਾਈਮ 14 ਤੋਂ 15 ਲੀਟਰ ਦੁੱਧ ਹੈ ਬੋਲੇ ਦੇ ਵਿੱਚ, ਬੋਲੇ ਵਿੱਚ ਬਿਲਕੁਲ। ਮੇਰੀ ਮੈਂ ਇਨਸ਼ਾਅੱਲਾ 18-20 ਦਿਨ ਆ ਜਾਵੇ। ਇਹ ਜੀ ਪੰਡਾਂ ਦੇ ਲਿਬਾਸ ਚੈੱਕ ਕਰੋ, ਤਸੱਲੀ ਕਰਾ ਦੇ, ਥਣ ਕਿੰਨਾ ਪਿਆਰਾ ਮਾਸ਼ਾਅੱਲਾ ਲੱਗਾ ਹੋਇਆ। ਇਹ ਰਾਹ ਦੇ ਛੇ ਪਿਆ ਮੈਂ ਜੀ, ਇਹ ਬੀੜਾ ਹੋਇਆ ਚੈੱਕ ਕਰਾ, ਮਾਸ਼ਾਅੱਲਾ ਜੀ। ਇਹਨੂੰ ਕਹਿੰਦੇ ਨੇ ਪਸ਼ਮਾ, ਪਸ਼ਮਾ ਸੱਜਾ ਰੰਗੇ ਕੰਨ, ਦੋ ਗਿੱਠਾ ਪਸ਼ਮਾ ਤੇ ਇੱਕੋ ਨਸਲ ਜਾਤਾਂ ਨੇ ਮੱਝਾਂ, ਮੋਟੀ ਮੋਟੀ ਮੈਂ ਦੀ ਅੱਖ ਬਿਲਕੁਲ ਕਾਲੀ ਛਾ। ਇਹ ਕੱਟੀ ਜਨਾਬ ਪਿੱਛੇ ਮਾਸ਼ਾਅੱਲਾ। ਸ਼ਬਾਸ ਬਾਈ ਮੱਝ ਨੰਬਰ 4 ਦਾ ਡਿਮਾਂਡ ਕਰੋ। ਇੱਥੇ ਬੰਦੇ, ਇੱਥੇ ਬੰਦੇ, ਕੱਟੀ ਅੱਗੇ ਮੱਝ ਨੰਬਰ 4 4.5 ਲੱਖ ਰੁਪਈਆ, 4.5 ਲੱਖ, ਹਾਂ 4.5 ਲੱਖ ਰੁਪਈਆ ਮੱਝ ਨੰਬਰ 4 ਮੁਹੱਬਤ ਹੋਵੇਗਾ। ਮੱਝ ਨੰਬਰ 4 4.5 ਲੱਖ ਰੁਪਈਆ, ਇੱਥੇ ਲਾਓ ਜੀ। ਆ ਲਿਬਾਸ ਬਾਰ ਬਾਰ ਚੈੱਕ ਕਰਾ ਲੈਣੇ ਮੇਰੇ ਵੀਰਾਂ ਨੂੰ, ਔਰ ਚੈੱਕ ਕਰਾਣੇ ਨੇ। ਜਿਹੜਾ ਮੇਰਾ ਭਰਾ ਸਮਝਦਾ ਹੈ ਉਹ ਮੈਂ ਦੀ ਗੱਲ ਕਰੇਗਾ, ਦੂਆ ਬੰਦਾ ਫੋਨ ਨਹੀਂ ਕਰੇਗਾ, ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ। ਸਿੰਗਲ ਅੱਡੀ ਲਿਬਾਸ ਬੜਾ ਪਿਆਰਾ, ਕੱਚੀ ਮੈਂ ਸੂਈ ਰਿਆ ਤੇ ਚੱਕਰਾਂ ਵੀ ਨਹੀਂ ਥੇ, ਕੱਚੀ ਮੈਂ ਸੂਈ ਬਿਲਕੁਲ ਬਰੀਕ, ਮੈਂ ਇਧਰ ਵੇਖ ਬਰੀਕ ਚਮੜੀਆਂ ਨੇ ਮੱਝਾਂ ਬਰੀਕ। ਅੱਛਾ ਕਰਾ, 4.5 ਲੱਖ ਰੁਪਏ ਜੀ ਮੱਝ ਨੰਬਰ 4, 14 ਲੀਟਰ ਬੋਲਾ, 14 ਲੀਟਰ ਬੋਲਾ, ਹਾਂਜੀ ਚੈੱਕ ਕਰਨਾ ਜਨਾਬ। ਦੁਨੀ ਕੋੜੀਆਂ ਤੋਂ ਸਾਰੀਆਂ ਪਾਕ ਹੈ, ਬਿਲਕੁਲ ਪਾਕ, ਵੰਡਾ ਚੱਕ ਰਹੀ ਹੈ, ਸੈਡਾ ਨੇ ਵੰਡਾ ਚੱਕ ਰਹਾ। ਇਹ ਚੈੱਕ ਕਰੋ ਜਨਾਬ, ਸਾਰੇ ਨੇ ਗੱਠਣ ਵੱਖਰਾ ਵੱਖਰਾ, ਦੋ ਗਿੱਠਾ ਨੇ ਵਿਰਲਾ, ਆ ਗਾੜੀ ਦੀ ਪਹਿਲਵਾਨ ਹੈ ਮਾਸ਼ਾਅੱਲਾ, ਤਸੱਲੀ ਕਰਾ ਦੇ। 4 ਨੰਬਰ ਹੋ ਗਿਆ, 4 ਨੰਬਰ ਗਾਂ ਲਿਆਓ ਜੀ, ਉੱਥੇ ਲੈ ਚਲੋ ਗਾਂ। ਲਓ ਜੀ 5ਵੇਂ ਨੰਬਰ ਤੇ ਗਾਂ ਆ ਗਈ ਜਨਾਬ। ਇਹ ਸ਼ਬਾਸ ਬਾਈ ਕੁਛ ਦਿਨ ਪਹਿਲੇ ਨੇ ਕੱਚੀ ਦੀ ਵੀਡੀਓ ਲਗਾਈ ਸੀ, ਹੁਣ ਗਾਂ ਫੁੱਲ ਤਿਆਰ ਹੈ ਮਾਸ਼ਾਅੱਲਾ ਜਨਾਬ। ਬਸ ਠੀਕ ਹੈ, ਖੜੀ ਰਹਿਣ ਦਿਓ। ਇਹ ਤਾਂ ਮਾਸ਼ਾਅੱਲਾ ਤੁਰਨ, ਇਹ ਤਾਂ ਤੁਰਨ ਫਿਰਨ ਤੋਂ ਤੰਗ ਹੈ ਜੀ। ਸ਼ਬਾਸ ਬਾਈ ਨਸਲ ਕਿਹੜੀ ਬਣਦੀ ਹੈ? ਚੋਲਸਤਾਨੀ ਤੇ ਫਰੀਜ਼ਨ ਦਾ, ਜਰਸੀ ਦਾ ਵੀ ਕਰਾਸ ਲੱਗਦਾ, ਜਰਸੀ 19 ਵੀ ਹੈ ਵਿੱਚ, ਅੱਗੇ ਜਾ ਕੇ ਵੰਡਾ ਚੈੱਕ ਕਰਾ। ਲਓ ਜਨਾਬ ਆ ਪੰਡਾਂ ਦੇ ਲਿਬਾਸ ਅੱਜ ਵੇਖੋ ਜੀ, ਪੰਡਾਂ ਦੇ ਲਿਬਾਸ ਚੈੱਕ ਕਰੋ ਜੀ, ਮਾਸ਼ਾਅੱਲਾ ਜਨਾਬ।
ਅੱਲਾ ਦੇ ਖਾਸ ਬਦਲ ਨਾਲ ਜਿਹਨੇ ਪਾਕ ਪਤਨ ਐਨੀਮਲਸ ਟੀਵੀ ਜਨਾਬ ਮਿਹਨਤ ਕੋਸ਼ਿਸ਼ ਕਰਦੇ ਵੀਰਾਂ ਵਾਸਤੇ ਬਿਹਤਰੀਨ ਜਾਨਵਰ ਲੈ ਕੇ ਆਉਂਦਾ ਜਨਾਬ। ਪੰਡਾਂ ਦੇ ਲਿਬਾਸ ਜਿਹਨੂੰ ਕਹਿੰਦੇ ਹਨ, ਮੋਟੀ ਮੋਟੀ ਅੱਖ ਜਨਾਬ, ਛੋਟਾ ਛੋਟਾ ਕੰਨ, ਪਹਿਲਣ ਮੂੰਹ 'ਚ ਕਿਵੇਂ ਸਵਾਦ ਬਾਈ, ਮੂੰਹ 'ਚ 6 ਦੰਦ ਲਓ ਜਨਾਬ, ਪੰਡਾਂ ਦੇ ਲਿਬਾਸ ਵੇਖ ਲਓ ਜੀ, ਪੰਡਾਂ ਦੇ ਲਿਬਾਸ ਅੱਲਾ ਦੇ ਹੁਕਮ ਨਾਲ ਹੀਰਾ ਮਨ ਦੁੱਧ ਦੇਵਣ ਵਾਲੀ, ਵੇਖ ਲੈ ਬੱਚੀ ਨੇ ਕੀ ਕੰਮ ਕਰ ਦਿੱਤਾ, ਹਾਲੀ ਹਫਤਾ ਨਹੀਂ ਸੁਣਦੀ ਹੋਰ ਵੀ। ਬਾਸ ਬਾਈ ਤੁਹਾਡੀ ਗੱਲ ਵਾਕਿਆ ਠੀਕ, ਹਾਲੀ ਨਹੀਂ ਸੋਈ। ਮੈਂ ਤੁਹਾਨੂੰ ਕਿਹਾ ਕੀ ਆਖਾਂ ਸੀ, ਹਫਤੇ ਟਾਈਮ ਦਿੱਤਾ ਸੀ ਤੇ ਅੱਜ 12 ਦਿਨ ਹੋ ਗਏ। ਇਹ ਵੰਡਾ ਵੇਖੋ ਜੀ, ਇਹ ਮੇਰੇ ਵੀਰਾਂ ਨੇ ਤਸੱਲੀਆਂ ਕਰਨੀ, ਲੋ ਹੈ ਪਹਿਲਣ ਹੈ, ਪਹਿਲਣ ਲੋ ਤਾਂ ਪਾਣੀਆਂ ਹੀ ਹਨ ਜੀ, ਚੈੱਕ ਕਰਾਓ ਇੱਕ ਵਾਰੀ ਹੋਰ ਤਸੱਲੀ ਕਰਾ ਦੇ, ਸਭ ਮਾਲ ਦਿੰਦੇ ਆ। ਦਿਮਾਗ ਦੀ ਰਾਜ ਗੱਲ ਕਰੀਏ, ਬੋਲੋ ਜੀ, 4.5 ਲੱਖ ਰੁਪਈਆ ਗਾਂ ਦੇ, 4.5 ਅੱਜ ਸ਼ਬਾਸ ਬਾਈ ਪੁੱਠਾ ਰੱਖੀ ਖੜੇ ਨੇ, ਪੁੱਠਾ ਇਨਸ਼ਾਅੱਲਾ ਆਪਣਾ ਜਨਵਰੀ 5-5 ਵਾਲੇ 6-6 ਵਾਲੇ ਆਪੋ ਕੰਮ ਨਹੀਂ ਕੀਤਾ। ਲਓ ਜਨਾਬ ਲਿਬਾਸ ਬੜਾ ਪਿਆਰਾ ਬਣਾ ਰਹੀ ਹੈ, ਵੇਖੋ ਹਾਲੀ ਹਫਤਾ ਇੱਕ ਹੋਰ ਨਹੀਂ ਸੁਣਿਆ, ਚੋਲਸਤਾਨੀ ਵੀ ਹੈ, ਚੋਲਸਤਾਨੀ ਹੈ ਪ੍ਰੀਜ਼ੈਂਟ।